सत श्री अकाल दोस्तों, मैं तरसेम सिंह लौंगोवाल, कैमरामैन तरसेम सिंह धूरी। अज असी स्पैशल तौर पर पहुँचे हुए हाँ पिंड भसौड़, जिला संगरूर धूरी विखे सोनू गोट फार्म, जिन्हां दी असी पहलां भी वीडियो पा चुके हैं। साडे किसान भरावां दे कमेंट है जिहड़े सानूं फोन वो आए सी कि फार्म की वीडियो है जिहड़ी वो भी तुहानूं दिखाई जाए, किसान भरावां नाल वीडियो शेयर की जाए। इस फार्म दे विच छोटे छोटे बकरियां दे जो बच्चे है वो भी हैं, फार्म भी दिखावांगे, बच्चे भी दिखावांगे ते सारी गलबात करांगे। तुहानूं लै चलदे आ फार्म दे अंदर। किसान भरावो असी पहुँच चुके हैं फार्म दे विच। साडे नाल मौजूद ने इरफान खान जी। इरफान खान जी, असी तुहाडा स्वागत करते हैं अपने चैनल पर जी। हाँ जी बाई जी, तुहाडा भी वेलकम आ साडे सोनू गोट फार्म विच। ठीक है जी, इल्ती लाना यूट्यूब चैनल दे वीर सारे वीर नूं सत श्री अकाल जी। हाँ जी वीर जी, साडे कोल सवाल ने, उन्हां दे जवाब असी तुहाडे पासों जानने चाहांगे। असी तुहाडे फार्म दी मैनेजमेंट बारे जानना चाहांगे। अपना फार्म आ जिहड़ा जी ये कुल किन्नी रकबे दे विच है, किन्नी जगह दे विच है? 6 विस्वां च पाया होया जी साडा फार्म। हाँ जी, ठीक है जी। हाँ जी, साडियां बकरियां बाहरे जांदियां ने तां करके ये 6 विस्वां च पाया, नहीं तां 1 विगे च फार्म जिहड़ा चाहीदा जी। ठीक है जी। हाँ जी। ते अपना आउण वाले समय दे विच की इरादा है जी? फिर आउण वाले समय विच साडा इरादा भी थोड़ा जिहा होर वधाईए फार्म। हाँ जी। ठीक है जी, ते होर वधा के मूहरे दुकानां पाईए जी। ठीक है जी, फार्म भी वड्डा दुੱਧ ਦੀਆਂ दुकानां पाईए ते फार्म वड्डा करके जी, है ना, जिहड़ा होर वो करिए। ठीक है जी। इरफान खान जी, असीं तुहाडे पासों ये भी जानना चाहांगे कि फार्म की मैनेजमेंट है जी वो किस तरह की है ते किस तरह की होनी चाहिए? पहले तो सब तो पहले तो जी फार्म जिहड़ा उच्चा पाया जाए ताकि पानी ना खड़े। ठीक है, ਉਹਦੇ ਵਿੱਚ मिट्टी जिहड़ी होनी चाहिए, बिछानी चाहिए। जिवें हुण साडीਆਂ ਖੋਲੀਆਂ रखे हुए ने बाई, इन्हां ਵਿੱਚ ਅਸੀਂ दाणा पाउणा, ਜਿਹੜੀਆਂ ਬੱਕਰੀਆਂ ਉਰੇ ਰਹਿੰਦੀਆਂ ਨੇ ਸਾਡੀਆਂ ਫਾਰਮ ਦੇ ਵਿੱਚ, ਤੇ ਬੱਚਿਆਂ ਵਾਸਤੇ ਅਲੱਗ ਮੈਨੇਜਮੈਂਟ ਬਣਾਇਆ ਹੋਇਆਗਾ। ਤੇ ਥੱਲੇ ਅਸੀਂ ਬਾਈ ਜਿਹੜੀਆਂ ਨਾ ਕਈ ਵਾਰ ਜਿਹੜੀਆਂ ਕੀੜੇ ਮਕੌੜੇ ਕੀੜੀਆਂ ਹੁੰਦੀਆਂ ਨੇ ਜੀ, ਜਿਹੜੀਆਂ ਪਿੱਸੂ ਵਾਸਤੇ ਕਲੀ ਖੰਡਿਆਂ ਨੇ ਜਿਹੜੀ ਦੁਕਾਨ ਤੋਂ ਮਿਲ ਜਾਂਦੀ ਆ, ਤੇ ਪਿੱਸੂ ਵਾਲੀ ਦਵਾਈ ਹੁੰਦੀ ਆ, ਉਹਦਾ ਛਿੜਕਾ ਕਰਦੇ। ਕਲੀ ਖਿਡਾਉਣ ਨਾਲ ਕੀ ਹੁੰਦਾ ਜੀ? ਕਲੀ ਖਿਡਾਉਣ ਇਹ ਹੈ ਜੀ, ਉਹ ਜਦੋਂ ਪੈਰਾਂ ਤੇ ਲੱਗਦੇ ਉਹਨਾਂ ਦੇ ਜਿਹੜੇ ਜੀ ਨੇ ਪੈਰਾਂ ਦੇ ਉਹ ਮਿਟ ਜਾਂਦੇ ਨੇ। ਹਾਂ, ਮਰ ਜਾਂਦੇ ਨੇ ਜੀ ਉਹ। ਠੀਕ ਹੈ ਜੀ। ਉਹ ਬਹੁਤ ਵਧੀਆ ਰਹਿੰਦੇ ਨੇ। ਉਹ ਆਪਣੀ 1 ਹਫ਼ਤੇ ਬਾਅਦ ਜਿਹੜੀ ਖੰਡਿਆ ਦੇਣੀ ਚਾਹੀਦੀ ਸਾਰੇ ਫਾਰਮ ਦੇ ਵਿੱਚ। ਤੇ ਬਾਕੀ ਆਹ ਖੁਰਲੀਆਂ ਬਣਾਉਣੀ ਚਾਹੀਦੀ। ਖੁਰਲੀਆਂ ਦੇ ਵਿੱਚ ਅਸੀਂ ਸਮਾਨ ਪਾ ਦਿੰਦੇ ਨੇ, ਟੋਕਾ ਟਾਕਾ ਜਿਹੜਾਗਾ ਇਹ ਖੁਰਲੀਆਂ ਬਣਾਈਆਂ ਨੇ ਸਾਡੇ। ਖੁਰਲੀਆਂ ਇਸ ਤਰ੍ਹਾਂ ਦੀ ਹੋਣੀ ਚਾਹੀਦੀਆਂ ਨੇ ਜਾਂ ਹੋਰ ਤਰੀਕੇ ਨਾਲ? ਕਈ ਬੰਦੇ ਨੇ ਜਿਹੜੇ ਕਈ ਪ੍ਰਕਾਰ ਦੀਆਂ ਖੁਰਲੀਆਂ ਨੇ ਬਾਈ ਜੀ, ਜਿਵੇਂ ਸਾਡੇ ਲਈ ਹੁਣ ਆਹ ਨਹੀਂ, ਕਈ ਹੋਰ ਵੀ ਹੁੰਦੀਆਂ ਉੱਚੀਆਂ ਹੁੰਦੀਆਂ ਨੇ, ਜਿਹੜੀਆਂ ਸਾਈਡ 'ਤੇ ਖੁੱਲ੍ਹ ਦਿੰਦੇ ਨੇ। ਕਈ ਟਾਪੇ ਮੰਗਵਾਉਂਦੇ ਨੇ ਬਾਈ, ਇੱਦਾਂ ਦੀਆਂ ਹੁੰਦੀਆਂ ਨੇ। ਹਾਂਜੀ, ਤੇ ਇਹ ਸਾਡੀਆਂ ਖੁਰਲੀਆਂ ਨੇ ਬਾਈ ਜੀ। ਤੇ ਕਈ ਵਾਰ ਮੱਛਰ ਹੋ ਜਾਂਦਾ, ਇੱਕ ਪਾਸੇ ਧੂੰਆਂ ਕਰਦੇ ਨੇ ਜੀ। ਠੀਕ ਹੈ ਜੀ। ਧੂੰਆਂ ਕਿੰਨਾ ਟਾਈਮ ਕਰਨਾ ਪੈਂਦਾ ਜੀ? ਧੂੰਆਂ ਜੀ ਕਰ ਦੋ, ਥੋੜ੍ਹਾ ਜਿਹਾ ਕਰ ਦੋ, ਮਤਲਬ ਕਿ ਜਿਹੜਾ ਚੱਲੇ ਸਾਰਾ ਰਾਤ ਤੱਕ ਭਖੀ ਜਾਵੇ ਥੋੜ੍ਹਾ ਕਰਕੇ। ਠੀਕ ਹੈ, ਇੱਦਾਂ ਕਰੋ ਵੀ ਤਾਂ ਮੱਛਰ ਤੋਂ ਬਸ ਆਹ ਹੁਣ ਜੇ ਮੱਛਰ ਆ ਬਾਈ, ਮੱਛਰ ਤੋਂ ਰਾਹਤ ਮਿਲਦੇ ਬਾਈ ਬਹੁਤ ਜ਼ਿਆਦਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਸਾਡਾ ਸ਼ੈੱਡ ਹੈ ਜੀ। ਸ਼ੈੱਡ ਦੇ ਵਿੱਚ ਵੀ ਖੁਰਲੀ ਰੱਖੀ ਹੈ ਸਾਨੂੰ ਇੱਕ। ਤੇ ਹੁਣ ਇਹ ਬੱਚੇ ਬੜੇ ਹੋ ਗਏ ਤਾਂ ਸਭ ਵਿੱਚ ਬਾਹਰੇ ਕੱਢਤੇ, ਇਹਨਾਂ ਨੂੰ ਪਾ ਦੀ ਜਾ। ਤੇ ਆਹ ਖੁਰਲੀ ਦੇ ਵਿੱਚ ਜੀ ਪਾ ਕੇ ਟੋਕਾ, ਜਿਹੜੇ ਰਾਤ ਨੂੰ ਬੈਠੇ ਰਹਿੰਦੇ ਨੇ ਬੱਕਰੀਆਂ ਰਾਤ ਨੂੰ। ਅਸੀਂ ਫਾਰਮ ਦੇ ਵਿੱਚ ਦੇਖ ਰਹੇ ਹਾਂ ਵੀਰ ਜੀ ਕਿ ਖੁਰਲੀਆਂ ਦੇ ਵਿੱਚ ਆਪਾਂ ਨੇ ਜੋ ਨੀਰਾ ਚਾਰਾ ਪਾਇਆ, ਨੀਰਾ ਕਿਸ ਤਰ੍ਹਾਂ ਦਾ ਆਪਾਂ ਪਾ ਰਹੇ ਹਾਂਗੇ ਅੱਜ ਦੇ ਸਮੇਂ ਵਿੱਚ? ਜੀ ਇਹ ਟੋਕਾ ਗਾ ਜੀ, ਇਹ ਰਾਜਸਥਾਨ ਤੋਂ ਮੰਗਾ ਲੈਣੇ ਹੁੰਦੇ ਜੀ ਅਸੀਂ। ਹਾਂਜੀ। ਤੇ ਇਹਦੇ ਵਿੱਚ ਫਲੀ ਹੁੰਦੀ ਹੈਗੀ। ਠੀਕ ਹੈ, ਇਹ ਗਵਾਰ ਦਾ ਨੀਰਾ ਹੈਗਾ ਜੀ ਇਹ। ਹਾਂਜੀ। ਤੇ ਇਹ ਬੱਚੇ ਬੱਕਰੀਆਂ ਖਾਂਦੇ ਨੇ ਜੀ ਇਹਨਾਂ ਨੂੰ। ਕਿੰਨਾ % ਇਹ ਬੱਚੇ ਆ ਜਿਹੜੇ ਨੀਰਾ ਖਾਂਦੇ ਨੇ ਜੀ? ਇਹ 50% ਇਹ ਖਾਂਦੇ ਨੇ ਜੀ ਬੱਚੇ, ਲੱਗੇ ਹੋਏ ਨੇ। ਹਾਂਜੀ, ਸੁੱਕਾ ਹਰਾ ਜੀ? ਹਾਂਜੀ ਹਾਂ, ਸੁੱਕਾ ਖਾਂਦੇ। ਨਾਲ ਹੀ ਅਸੀਂ ਪੱਤੇ ਨੇ ਜਿਹੜੇ ਉਹ ਵੀ ਪਾਉਣੇ ਹੈਗੇ, ਡਾਣੀ ਮੋੜੀ ਵੀ ਸਹੀ ਰਹਿਣ ਜੀ। ਹਾਂਜੀ। ਬਾਕੀ ਸਭ ਕੁਝ ਖਾਂਦੇ ਨੇ ਬੱਚੇ। ਦੁੱਧ ਪਿਉਣੇ ਜਿਹਨਾਂ ਨੂੰ 6 ਮਹੀਨੇ ਤੱਕ ਦਾ ਹੀ ਬਾਈ ਜੀ, ਮਾਂ ਦਾ ਦੁੱਧ ਬੱਚੇ ਨੂੰ ਚਾਹੀਦਾ ਹੀ ਚਾਹੀਦਾ, ਤਾਂ ਕਿ ਉਹਦੀ ਗਰੋਥ ਘਟੇ ਨਾ, ਵਧੇ ਹੀ ਬਾਈ। ਠੀਕ ਹੈ। ਤੇ ਆਪਾਂ ਕਿੰਨੀ ਉਮਰ ਦੇ ਬੱਚੇ ਆ ਜਿਹੜੇ ਤੁਸੀਂ ਬਾਹਰ ਚਾਰਨ ਲੈ ਕੇ ਜਾਂਦੇ ਹੋ, ਕਿੰਨੀ ਉਮਰ ਦੇ? 6 ਮਹੀਨੇ ਤੋਂ ਉੱਪਰ ਜਿਹੜੇ ਨੇ ਬੱਚੇ ਦੁੱਧ ਤੋਂ ਹਟੇ ਹੋਏ ਨੇ, ਉਹ ਅਸੀਂ ਨਾਲ ਲੈ ਕੇ ਜਾਂਦੇ ਹਾਂ ਜੀ। ਤੇ ਉਸ ਤੋਂ ਜਿਹੜੇ ਘੱਟ ਉਮਰ ਵਾਲੇ ਨੇ ਉਹ ਅਸੀਂ ਘਰ ਰੱਖ ਕੇ ਉਹਨਾਂ ਨੂੰ, ਹੈ ਨਾ ਜੀ, ਉਹਨਾਂ ਨੂੰ ਦਾਣਾ ਪਾਣੀ ਤੇ ਸਭ ਕੁਝ ਮੋੜੀਆਂ ਲਿਆ ਕੇ, ਹੈ ਨਾ, ਉਹਨਾਂ ਨੂੰ ਵਿਚਾਰਦੇ ਹਾਂ। ਹਾਂਜੀ। ਤੇ ਇਹ ਵੀ ਪੁੱਛਣਾ ਚਾਹਾਂਗੇ ਕਿ ਇਹ ਬੱਚੇ ਨੇ ਜਿਹੜੇ ਕਿੰਨੀ ਉਮਰ ਦੇ ਆ ਜਿਹੜੇ ਤੁਸੀਂ ਇਹਦੇ? ਇਹ ਨੇ ਜਿਹੜੇ 2.5 ਮਹੀਨੇ ਦੇ ਬੱਚੇ ਨੇ, ਦੋ ਕੋਈ 1 ਮਹੀਨੇ ਦਾ ਹੈਗਾ, ਕੋਈ 2 ਮਹੀਨੇ ਦਾ, ਬਸ ਇੰਨੇ ਦੇ ਨਹੀਂ। ਇਹ ਉਦੋਂ ਵੱਧ ਕੋਈ ਬੱਚਾ ਨਹੀਂ ਹੈਗਾ। ਇਹ ਹੁਣ ਵਾਲੇ ਦੇ ਬੱਚੇ ਨਿਸ਼ਾਨ ਦੇਖ ਸਕਦੇ ਬੱਚਾ। ਠੀਕ ਹੈ ਜੀ। ਤੇ ਬੱਚਿਆਂ ਨੂੰ ਟੀਕਾਕਰਨ ਤੁਸੀਂ ਕਰਦੇ ਹੋ, ਕਿਸ ਤਰ੍ਹਾਂ ਦਾ ਕਰਦੇ ਹੋ? ਡੀਵਾਰਮਿੰਗ ਕਰਦੇ ਨੇ ਜੀ 1 ਮਹੀਨੇ ਦੇ ਵਿੱਚ। ਤੇ ਇੱਕ ਇਲੈਕਸ਼ਨ ਪਾਊਡਰ ਆਉਂਦਾ ਜੀ, ਮੈਂ ਸਾਰੇ ਨੂੰ ਦੱਸ ਦਾਂਗਾ। ਇੱਕ ਇਲੈਕਸ਼ਨ ਪਾਊਡਰ ਆਉਂਦਾ ਜੀ, ਪੁੜੀ 70 ਰੁਪਏ ਦੀ ਪੁੜੀ ਆ ਜਾਂਦੀ ਹੈ ਜੀ, ਉਹ ਦੇਣੀ ਚਾਹੀਦੀ ਹੈਗੀ। ਉਹਦੇ ਨਾਲ ਪਤਾ ਕੀ ਗੱਲ ਹੈ ਜੀ,
ਇੱਕ ਤਾਂ ਉਹ ਮਿੱਟੀ ਨਹੀਂ ਛੱਡਦੇ ਹੈਗੇ, ਬਾਕੀ ਉਹਨਾਂ ਦੀ ਗਰੋਥ ਵਧੀਆ, ਦੁੱਧ ਸਹੀ ਢੰਗ ਨਾਲ ਪੀਂਦੇ ਨੇ। ਠੀਕ ਹੈ ਤੇ ਹੁਣ ਅਸੀਂ ਉਹ ਵੀ ਚਾਰਦੇ ਇਹਨਾਂ ਨੂੰ, ਬਾਕੀ ਕੈਲਸ਼ੀਅਮ ਦਿੰਦੇ ਰਹਿਣੇ, ਪ੍ਰੋਟੀਨ ਦਿੰਦੇ ਰਹਿਣੇ ਜੀ। ਹਾਂਜੀ ਵੀ ਇਹਨਾਂ ਦਾ ਜਿਹੜਾ ਗਾ ਨਾ ਪਿੱਤਾ ਸਹੀ ਰਹੇ, ਸਭ ਕੁਝ ਇਹਨਾਂ ਦੇ ਹਾਜ਼ਮ ਹੋਵੇ। ਬਾਕੀ ਇੱਕ ਮਸਾਲਾ ਆਉਂਦਾ ਜੀ ਕਈ ਤਰੀਕਾਂ ਦਾ, ਅਸੀਂ ਮਸਾਲਾ ਬਣਾਉਂਦੇ ਹਾਂ ਕਾਲਾ ਲੂਣ ਪਾ ਕੇ, ਕਾਲੀ ਮਿਰਚ ਪਾ ਕੇ, ਤੇ ਕਈ ਹੋਰ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਦੇਸੀ ਚੀਜ਼ਾਂ ਨੇ ਵਿੱਚ ਪਾ ਕੇ ਮਸਾਲਾ ਰਗੜ ਕੇ ਇਹਨਾਂ ਨੂੰ ਦਿੰਦੇ ਰਹਿਣੇ ਜੀ। ਇਹਨਾਂ ਦਾ ਮਸਾਲਾ ਕੀ ਕੰਮ ਕਰਦਾ ਜੀ? ਮਸਾਲਾ ਜੀ ਇਹਨਾਂ ਹਾਜ਼ਮੇ ਦਾ ਕੰਮ ਕਰਦਾ ਹੈਗਾ ਜੀ। ਠੀਕ ਹੈ ਜੀ, ਹਾਜ਼ਮਾ ਠੀਕ ਹੈ, ਹਾਜ਼ਮਾ ਸਹੀ ਰਹਿੰਦਾ ਜੀ ਇਹਨਾਂ ਦਾ। ਤੇ ਬਾਕੀ ਚਰਾਈ ਵਧੀਆ ਕਰਦੇ ਨੇ ਪਸ਼ੂ ਸਾਰੇ। ਠੀਕ ਹੈ ਜੀ। ਹਾਂ ਜੀ। ਤੁਹਾਡਾ ਹੋਰ ਫਾਰਮ ਵੀ ਅਸੀਂ ਆਹ ਇੱਧਰ ਜੀ ਬੱਚਿਆਂ ਵਾਸਤੇ ਬਣਾਈ ਸੀ ਸਾਨੂੰ ਬਾੜੀ। ਹਾਂਜੀ ਇੱਥੇ ਬੱਚੇ ਆਏ। ਆਓ ਕਿਸਾਨ ਭਰਾਵੋ ਆਪਾਂ ਅੰਦਰ ਵਗ ਚੱਲਦੇ ਹਾਂ। ਇਹ ਇੰਨੀ ਜਗ੍ਹਾ ਆਪਾਂ ਨੇ ਕਿਸ ਲਈ ਛੱਡੀ ਹੋਈ ਹੈ ਜੀ? ਜੀ ਇਹ ਬੱਚਿਆਂ ਵਾਸਤੇ ਬਣਾਈ ਹੋਈ ਹੈ, ਇਹਨਾਂ ਲਈ ਇੱਕ ਖਾਸ ਖੁਰਲੀ ਰੱਖੀ ਹੋਈ ਹੈ। ਇਹਦੇ ਵਿੱਚ ਰਾਤ ਨੂੰ ਅਸੀਂ ਜਿਹੜਾ ਟੋਕਾ ਗਾ ਪਾ ਕੇ ਧਰ ਦਿੰਦੇ ਹਾਂ। ਤੇ ਹੁਣ ਗਰਮੀ ਕਰਕੇ ਉੱਥੇ ਫਿੱਟ ਕੀਤਾ ਹੋਇਆ, ਇੱਕ ਪੱਖਾ ਫਿੱਟ ਕੀਤਾ ਹੋਇਆ ਇਹਨਾਂ ਲਈ ਅਸੀਂ ਨੇ। 24 ਘੰਟੇ ਚੱਲਦਾ ਰਹਿੰਦਾ? ਇਹ 24 ਘੰਟੇ ਹੀ ਚੱਲਦਾ ਰਹਿੰਦਾ ਜੀ, ਇਹ ਬੰਦ ਨਹੀਂ ਹੁੰਦਾ ਜੀ। ਜਦੋਂ ਲਾਈਟ ਭੱਜ ਜਾਵੇ ਉਦੋਂ ਹੀ ਬੰਦ ਹੁੰਦਾ, ਨਹੀਂ ਤਾਂ ਇਹ 24 ਘੰਟੇ ਚੱਲਦਾ। ਇੱਥੇ ਇੱਕ ਲਾਈਟ ਲੱਗੀ ਹੋਈ ਇਹਨਾਂ ਵਾਸਤੇ। ਤੇ ਉੱਧਰੋਂ ਕੱਢ ਕੇ ਜੇ ਬੱਚਿਆਂ ਨੂੰ ਦੁੱਧ ਪਿਆਉਣਾ ਸੀ, ਉੱਧਰੋਂ ਕੱਢ ਕੇ ਦੁੱਧ ਪਿਆ ਦੇਣਾ। ਕਿੰਨਾ ਟਾਈਮ ਦੁੱਧ ਪਿਆਉਣਾ ਬੱਚਾ? ਦੁੱਧ ਇੱਕ ਸ਼ਾਮ ਨੂੰ ਸਵੇਰੇ ਦੁੱਧ ਪਿਆਉਣੇ ਜੀ। 2 ਟਾਈਮ? ਦੋਨੇ ਟਾਈਮ ਪਿਆਉਣੇ। ਠੀਕ ਹੈ ਜੀ। ਬਾਕੀ ਕਿੰਨਾ ਦੁੱਧ ਬੱਚਿਆਂ ਨੂੰ ਕਿੰਨਾ ਟਾਈਮ ਦੁੱਧ ਪਿਆਉਣਾ ਚਾਹੀਦਾ ਗਾ? 6 ਮਹੀਨੇ ਤੱਕ ਜੀ। 6 ਮਹੀਨੇ ਤੋਂ ਪਹਿਲਾਂ ਕੋਈ ਵੀ ਬੰਦਾ ਜਿਹੜਾ ਬੱਕਰੇ ਦਾ ਦੁੱਧ ਨਾ ਹਟਾਵੇ ਮਾਂ। ਬੱਚਿਆਂ ਨੂੰ ਤੁਸੀਂ ਆਪ ਹਟਾਉਂਦੇ ਦੁੱਧ ਤੋਂ ਜਾਂ ਆਪ ਹੀ ਹਟਾਉਂਦੇ? ਨਹੀਂ, ਬੱਚੇ ਆਪ ਹੀ ਹਟ ਜਾਂਦੇ ਨੇ ਜੀ। ਠੀਕ ਹੈ ਜੀ। ਹਾਂ, ਬਾਕੀ ਅਸੀਂ ਖੁੱਲੇ ਛੱਡ ਦਿੰਦੇ, ਬੱਚੇ ਬੱਕਰੇ ਥੱਲੇ ਪੀ ਚੁੰਗੀ ਜਾਂਦੇ ਨੇ। ਠੀਕ ਹੈ। ਸਾਨੂੰ ਚੋਣ ਦਾ ਲਾਲਚ ਨਹੀਂ ਹੈਗਾ ਜੀ ਦੁੱਧ ਦਾ, ਵੀ ਬੱਚਾ ਪਲੇ ਆਪਣਾ ਵਧੀਆ ਤਰੀਕੇ ਨਾਲ ਜਿਹੜਾ ਗਾਣਾ ਜੀ, ਬੱਚਾ ਸਹੀ ਤਰੀਕੇ ਨਾਲ ਪਲੇ, ਵਧੀਆ ਗਰੋਥ ਹੋਵੇ ਬੱਚੇ ਦੀ। ਕਿਸਾਨ ਭਰਾਵੋ ਇਹ ਤੁਹਾਨੂੰ ਦਿਖਾਇਆ ਸੀ ਅਸੀਂ ਨੇ ਬੱਚਿਆਂ ਦਾ ਪੋਰਸ਼ਨ। ਵੀਰ ਜੀ ਅਸੀਂ ਤੁਹਾਡੇ ਪਾਸੋਂ ਪੁੱਛਣਾ ਚਾਹਾਂਗੇ ਕਿ ਇਸ ਸਾਈਡ ਤੇ ਕੰਧ ਦੇ ਉੱਪਰ ਇਹ ਪੱਥਰ ਨੁਮਾ ਕੀ ਟੰਗਿਆ ਹੋਇਆ ਜੀ? ਇਹ ਪੱਥਰ ਨਹੀਂ ਹੈ ਜੀ, ਇਹ ਨੂਣ ਹੈ ਜੀ। ਨਾਮ ਇਹ ਕਿਹੜਾ ਨਮਕ ਵੱਜਦਾ ਜੀ? ਇਹ ਕਾਲਾ ਨੂਣ ਹੈ ਜੀ। ਇਹ ਮਿਲ ਜਾਂਦਾ ਇੱਥੋਂ ਦੁਕਾਨਾਂ ਤੋਂ ਮਿਲ ਜਾਂਦਾ, ਬਾਕੀ ਇੱਥੇ ਵੇਚਦੇ ਫਿਰਦੇ ਨੇ, ਇਹ ਮਿਲ ਜਾਂਦਾ। ਹਾਂਜੀ। ਇਹ ਲਿਆ ਕੇ ਟੰਗ ਦੇਵੇ ਬੱਚੇ ਵੀ। ਆਹ ਦੇਖੋ ਤੁਸੀਂ ਚੱਟਿਆ ਹੋਇਆ ਜੀ ਬੱਕਰੀਆਂ ਦਾ। ਇਹ ਆ ਕੇ ਰੋਜ਼ ਜਿਹੜੀਆਂ ਨੇ ਬੱਕਰੀਆਂ ਸਾਡੀਆਂ ਹੈ ਨਾ, ਘੰਟਾ 1.5 ਘੰਟਾ ਸਾਰੇ ਰਾਤ ਇਹਨੂੰ ਚੱਟੀ ਜਾਂਦੇ ਨੇ ਜੀ। ਠੀਕ ਹੈ ਜੀ। ਤੇ ਉਹਨਾਂ ਦੀ ਜਿਹੜਾ ਗਰੋਥ ਹੈਗਾ, ਮਤਲਬ ਕਿ ਜਿਹੜੀਆਂ ਹਾਜ਼ਮਾ ਉਹਨਾਂ ਦੇ ਸਾਰੀ ਦਿਹਾੜੀ ਦਾ ਉਹ ਕੀਤਾ ਹੁੰਦਾ, ਉਹਨਾਂ ਨੇ ਖਾਧਾ ਪੀਤਾ ਹੁੰਦਾ ਗਾ, ਇਹਨੂੰ ਆ ਕੇ ਉਹਨਾਂ ਦੇ ਹਾਜ਼ਮਾ ਜਿਹੜਾ ਸੈੱਟ ਹੋ ਜਾਂਦਾ ਭਾਈ ਜੀ। ਸੋ ਇਰਫਾਨ ਖਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਨੇ। ਤੁਸੀਂ ਨੇ ਪੂਰੀ ਵੀਡੀਓ ਦੇ ਵਿੱਚ ਸਾਡੇ ਕਿਸਾਨ ਭਰਾ ਨੂੰ ਆਪਣਾ ਫਾਰਮ ਆ ਜਿਹੜਾ ਉਹ ਤਸਵੀਰਾਂ ਰਾਹੀਂ ਤੁਸੀਂ ਨੇ ਸਾਂਝਾ ਕਰਨ ਦਾ ਯਤਨ ਕੀਤਾ ਜੀ। ਹਾਂਜੀ ਭਾਈ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਡੇ ਕੋਲੇ ਪਹੁੰਚੇ ਜੀ, ਚੱਲ ਕੇ ਆਏ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕਿਸਾਨ ਭਰਾਵੋ ਇਹ ਸਨ ਇਰਫਾਨ ਖਾਨ ਜੀ, ਭਸੌੜ, ਜ਼ਿਲ੍ਹਾ ਸੰਗਰੂਰ, ਲਾਗੇ ਧੂਰੀ। ਇਹਨਾਂ ਨੇ ਆਪਣੇ ਫਾਰਮ ਦੀ ਮੈਨੇਜਮੈਂਟ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ। ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਦੇ ਨਾਲ ਸਾਨੂੰ ਜਵਾਬ ਜ਼ਰੂਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ। ਸਤਿ ਸ੍ਰੀ ਅਕਾਲ, ਨਮਸਕਾਰ।